ਸਤਿ ਸ਼੍ਰੀ ਅਕਾਲ ਜੀ। ਓਬਰਾਏ ਵੀਜ਼ਾ ਇਮੀਗ੍ਰੇਸ਼ਨ ਤੋਂ ਅੱਜ ਤੁਹਾਡੇ ਰੂਬਰੂ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਔਰ ਇਹ ਵੀਡੀਓ ਉਹਨਾਂ ਟਰੈਵਲਰਸ ਦੇ ਵਾਸਤੇ ਬਹੁਤ ਖਾਸ ਵੀਡੀਓ ਹੈ ਜਿਹੜੇ ਕਿ ਫਸਟ ਟਾਈਮ ਟਰੈਵਲ ਕਰ ਰਹੇ ਆ। ਔਰ ਇੱਕ ਮੇਰੀ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਯੂਰਪ ਦੇ ਵਿੱਚ ਜਿਹੜੇ ਫਸਟ ਟਾਈਮ ਟਰੈਵਲ ਕਰ ਰਹੇ ਸੀਗੇ ਇੱਕ ਸਾਡੇ ਪੈਸੇਂਜਰ, ਉਹਨਾਂ ਨਾਲ ਬੋਰਡਿੰਗ ਨਹੀਂ ਕਰਨ ਦਿੱਤਾ ਗਿਆ ਸੀਗਾ ਅਤੇ ਉਹ ਪ੍ਰੋਬਲਮ ਹੋ ਗਈ ਸੀ। ਉਹ ਤੁਸੀਂ ਵੀਡੀਓ ਦੇਖੀ ਨਹੀਂ ਦੇਖ ਸਕਦੇ ਹੋ। ਅਤੇ ਅੱਜ ਇੱਕ ਹੋਰ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਮੇਰੇ ਦੋਸਤ ਹੈ ਮਿਸਟਰ ਸਾਹਿਲ ਸਿੰਘ, ਅਤੇ ਇਹਨਾਂ ਨੂੰ ਇਹ ਕੈਨੇਡਾ ਦਾ ਵੀਜ਼ਾ ਹੈ ਨਾ, ਔਰ ਇਹਨਾਂ ਦੇ ਵਿੱਚ ਜਦੋਂ ਦਿੱਲੀ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਬੋਰਡਿੰਗ ਨਹੀਂ ਤਾਂ ਦਿੱਤੀ ਗਈ ਸੀ, ਇਹਨਾਂ ਨੂੰ ਚੜ੍ਹ ਨਹੀਂ ਦਿੱਤਾ ਗਿਆ ਸੀਗਾ। ਸੋ ਆਪਾਂ ਮਿਸਟਰ ਸਾਹਿਲ ਸਿੰਘ ਦੀ ਪੁੱਛਦੇ ਹਾਂ ਕਿ ਉਸ ਵੇਲੇ ਕੀ ਹੋਇਆ ਸੀ। ਫਿਰ ਤੁਹਾਨੂੰ ਉਸ ਤੋਂ ਬਾਅਦ ਮੈਂ ਦੱਸੂੰਗਾ ਵੀ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਇਹਦੇ ਕਰਕੇ ਤੁਹਾਡੀ ਬੋਰਡਿੰਗ ਡਿਨਾਈ ਹੋਣ ਤੋਂ ਬਚਿਆ ਜਾ ਸਕਦਾ ਹੈ। ਜਦ ਤੁਸੀਂ ਇਹ ਵੀਡੀਓ ਬੜੇ ਧਿਆਨ ਨਾਲ ਦੇਖਣੀ ਔਰ ਇੱਕ ਚੀਜ਼ ਸੁਣਨਾ, ਐਂਡ ਤੱਕ ਸੁਣਨੀ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਅਦਰਵਾਈਜ਼ ਤੁਹਾਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਇਮੀਗ੍ਰੇਸ਼ਨ ਵਾਲੇ ਤੁਹਾਡਾ ਵੀਜ਼ਾ ਵੀ ਕੈਂਸਲ ਕਰ ਸਕਦੇ ਆ, ਜਾਂ ਤੁਹਾਡੇ ਦੇਖੋ ਅੱਜ ਕੱਲ੍ਹ ਲੱਖਾਂ ਰੁਪਏ ਦੀ ਟਿਕਟਸ ਆ ਰਹੀ ਆ, ਇੱਕ ਟਿਕਟ 2 ਲੱਖ ਰੁਪਏ ਦੀ ਟਿਕਟ ਆ ਕੈਨੇਡਾ ਦੀ, ਤੁਹਾਡੇ ਉਹ ਪੈਸੇ ਵੇਸਟ ਹੋ ਸਕਦੇ ਆ। ਸੋ ਮਿਸਟਰ ਸਾਹਿਲ ਸਿੰਘ ਜੀ ਦੇ ਨਾਲ ਤੁਹਾਨੂੰ ਰੂਬਰੂ ਕਰਨੇ ਆ। ਸੋ ਸਾਹਿਲ ਸਿੰਘ ਜੀ, ਤੁਸੀਂ ਜਦੋਂ ਲਾਸਟ ਟਾਈਮ ਕਿੰਨੇ ਦਿਨ ਪਹਿਲਾਂ ਤੁਸੀਂ ਗਏ ਸੀ? ਮੈਂ ਇਹ ਬੈਠੇ ਸੀ ਕਿ ਮੇਰੇ 20 ਮਈ ਦੀ ਇਹਨਾਂ ਦੀ ਟਿਕਟ ਸੀਗੀ ਕੈਨੇਡਾ ਦੇ ਵਾਸਤੇ, ਜਿਹੜਾ ਕਿ ਨਿਊ ਦਿੱਲੀ ਤੋਂ ਇਹਨਾਂ ਨੇ ਕੈਨੇਡਾ ਦੇ ਵਾਸਤੇ ਆਨਬੁਲਾ ਸੀਗੇ। ਹਾਂਜੀ, ਟੋਰਾਂਟੋ ਦੇ ਵਾਸਤੇ ਮੈਂ ਟਰੈਵਲ ਕਰਨਾ ਸੀਗਾ, ਅਤੇ ਉੱਥੇ ਇਹਨਾਂ ਨੂੰ ਕੀ ਹੋਇਆ, ਇਹਨਾਂ ਨੇ ਕੀ ਬੀਤਿਆ, ਉਹ ਤੁਹਾਨੂੰ ਆਪ ਦੱਸਦੇ ਨੇ। ਓਕੇ, ਸੋ ਤੁਸੀਂ ਜਦੋਂ ਇੱਥੇ ਏਅਰਪੋਰਟ 'ਤੇ ਗਏ, ਸੋ ਉਸ ਤੋਂ ਪਹਿਲਾਂ ਤੁਸੀਂ ਦੱਸੋ ਕਿ ਵੀਜ਼ਾ ਇਹਨਾਂ ਤੁਹਾਡਾ ਵੀਜ਼ਾ ਤੁਸੀਂ ਕਿੱਥੋਂ ਲਿਆ ਸੀਗਾ? ਵੀਜ਼ਾ ਮੇਰੀ ਮੈਂ ਜੋਬ ਕਰਨਾ ਸੀਗਾ, ਐਜ਼ ਐਨ ਅਪਾਰਟਮੈਂਟ 'ਤੇ ਸੀਗਾ ਮੈਂ, ਫਿਰ ਉੱਥੋਂ ਹੀ ਮੈਂ ਅਪਲਾਈ ਕੀਤਾ ਸੀਗਾ ਮਾਰਚ 2021 ਵਿੱਚ। ਓਕੇ, ਅਤੇ ਮੇਰਾ ਵੀ ਮੈਂ ਇੰਡੀਆ ਆ ਗਿਆ ਮਾਰਚ ਫਰਵਰੀ 2022 ਵਿੱਚ ਮੈਂ ਇੰਡੀਆ ਆ ਗਿਆ। ਉਸ ਤੋਂ ਬਾਅਦ ਅਪ੍ਰੈਲ 2023 ਵਿੱਚ ਮੇਰਾ ਵੀਜ਼ਾ ਆ ਗਿਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪਲਾਨ ਕੀਤਾ ਟਰੈਵਲ ਕਰਨ ਦਾ, ਫਿਰ ਪਲਾਨ ਕੀਤਾ, ਫਿਰ ਦਿੱਲੀ ਤੋਂ ਫਲਾਈਟ ਸੀ ਇਹਨਾਂ ਦੀ, ਉਹ ਫਿਰ ਦੇਖਿਓ ਯਾਰ ਹੁੰਦਾ ਦੱਸਦੇ ਇਹਨਾਂ ਦੀ ਮੇਰੀ ਪਾਉਸਾ ਇਹ ਸੀਗੀ 510 ਘੰਟੇ ਦੀ ਸਟੇ ਸੀਗੀ ਉਹਨੇ ਅਤੇ ਜਦੋਂ ਮੈਂ ਗਿਆ ਬਾਅਦ ਮੇਰਾ ਵੀ ਚਲਾ ਗਿਆ ਸੀਗਾ ਸਾਰਾ ਪਿੱਛੇ। ਅਤੇ ਜਦੋਂ ਮੈਂ ਇਮੀਗ੍ਰੇਸ਼ਨ ਅਕਾਊਂਟ ਉੱਤੇ ਗਿਆ, ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਡੀ ਟਿਕਟ ਆਪਣੀ ਰੀਵੈਰੀਫਾਈ ਕਰਵਾ ਕੇ ਲੈ ਕੇ ਆਓ, ਅਤੇ ਤੁਸੀਂ ਪਹਿਲਾਂ ਵਰਕ ਪਰਮਿਟ ਦੇ ਸੀਗੇ ਬੈਠੇ ਨੇ। ਮੈਂ ਕਿਹਾ ਬੰਦ ਵੀ ਉੱਥੇ ਮੈਂ ਵੀਜ਼ਾ ਅਪਲਾਈ ਕੀਤਾ ਸੀਗਾ ਤੁਹਾਨੂੰ, ਅਤੇ ਕਹਿੰਦੇ ਆਪਣੀ ਟਿਕਟ ਰੀਵੈਰੀਫਾਈ ਕਰਵਾ ਕੇ ਲੈ ਕੇ ਆਓ। ਉੱਥੇ ਮੈਂ ਵਾਪਸ ਗਿਆ ਮੁੰਡੀ ਗੱਲ ਕਰਤੇ, ਉੱਥੇ ਫਿਰ ਇੱਕ ਆਫਿਸਰ ਆਇਆ, ਉਹਨਾਂ ਨੇ ਕਿਹਾ ਵੀ ਮੈਂ ਵੈਸੀ ਨੂੰ, ਅਤੇ ਉਹਨਾਂ ਨੇ ਵੀ ਇਮੀਗ੍ਰੇਸ਼ਨ ਦੀ ਪੁੱਛਿਆ ਵੀ ਕਿੱਦਾਂ ਇੰਡੀਆ ਦਾ ਤੇ ਆ ਗਿਆ ਸੀਗਾ, ਕੀ ਰੀਜ਼ਨ ਹੋ ਗਿਆ ਇੰਡੀਆ ਆਉਣ ਦਾ, ਵੀ ਬਹੁਤ ਤੁਸੀਂ ਕੀ ਕਰਦੇ ਆ, ਬਿਜ਼ਨਸ ਕਰਦੇ ਆ ਜਾਂ ਕੀ, ਬਿਜ਼ਨਸ 'ਤੇ ਸਾਰੇ ਡਾਕੂਮੈਂਟ ਚੈੱਕ ਕੀਤੇ ਉਹਨਾਂ ਨੇ। ਅਤੇ ਉਸ ਤੋਂ ਬਾਅਦ ਐਟ ਲਾਸਟ ਉਹਨਾਂ ਨੇ ਇਹ ਕਿਹਾ ਵੀ ਆਪਾਂ ਸੈਟਿਸਫਾਈ ਨਹੀਂ ਇਹ ਬਾਰੇ, ਤੁਸੀਂ ਹੋਰ ਬਾਈ ਟਰੈਕ ਏਅਰਲਾਈਨ ਤੁਸੀਂ ਟਰੈਵਲ ਕਰ ਸਕਦੇ, ਮਾਈਲ 500 ਨਹੀਂ ਲੈਗਾ ਤਾਂ ਡਾਕੂਮੈਂਟ ਮਿਲੇ ਸੀਗੇ ਸਾਰੇ, ਅਤੇ ਤੁਹਾਡੇ ਕੋਲ ਇੰਸ਼ੋਰੈਂਸ ਸੀਗੀ, ਇੰਸ਼ੋਰੈਂਸ ਹੈ ਨਹੀਂ ਸੀ ਨੰਬਰ ਇੱਕ ਸੈਕਿੰਡ ਤੁਹਾਡੀ ਰਿਟਰਨ ਟਿਕਟ ਸੀ, ਤੁਹਾਡੇ ਕੋਲ ਰਿਟਰਨ ਟਿਕਟ ਸੀ, ਇੰਸ਼ੋਰੈਂਸ ਨਹੀਂ ਸੀ, ਔਰ ਤੁਹਾਡੇ ਕੋਲ ਹੋਟਲ ਬੁਕਿੰਗ ਸੀ, ਹੋਟਲ ਬੁਕਿੰਗ ਵੀ ਆਪਾਂ ਜਿਹੜੇ ਬੁੱਕ ਕਰਵਾਈ ਸੀਗੀ ਉਹਨਾਂ ਨੇ ਵੀ ਕੀਤੀ ਸੀਗੀ। ਐਸੇ ਜਾਂਦੇ ਪਰ ਉਹ ਜਾਂ ਫਿਰ ਫੇਕ ਹੋਟਲ ਬੁੱਕ ਕੀਤਾ ਹੋਇਆ ਸੀਗਾ, ਤੋ ਉਹਨਾਂ ਨੂੰ ਅੱਗੇ ਜਵਾਬ ਨਹੀਂ ਮਿਲਿਆ। ਲੇਕਿਨ ਸਭ ਤੋਂ ਵੱਡੀ ਪ੍ਰੋਬਲਮ ਇਸ ਤੇਰੀ ਕੋਰਸ ਸੀ ਕਿ ਇਹਦਾ 10 ਦਿਨ ਸਟੇ ਸੀਗਾ ਜਰਮਨ ਦੇ ਵਿੱਚ। ਸੋ ਕੁਛ ਵੀ ਰੀਜ਼ਨ ਹੋ ਸਕਦਾ ਜਿਹਦੇ ਕਰਕੇ ਇਹਨੂੰ ਨਹੀਂ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਕੀ ਹੋਇਆ, ਜਦੋਂ ਉਹਨਾਂ ਨੇ ਕਿਹਾ ਕਿ ਤੁਹਾਡਾ 1 ਘੰਟੇ ਬਾਅਦ, ਜਦੋਂ ਕਿਹਾ ਵੀਜ਼ਾ ਆਪਸ਼ਨ ਨੇ ਆਇਆ, ਉਹਨੇ ਕਿਹਾ ਤੁਹਾਡਾ 1 ਘੰਟੇ ਬਾਅਦ ਲਗੇਜ ਆ ਜਾਏਗਾ। ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਪਾਸਪੋਰਟ ਦੇ ਦਿੱਤਾ ਵਾਪਿਸ? ਨਹੀਂ, ਉਦੋਂ ਨਹੀਂ ਪਾਸਪੋਰਟ ਉਹਨਾਂ ਨੇ ਵਾਪਸ ਦਿੱਤਾ, ਜਿੱਦਾਂ ਉਦੋਂ ਪਾਸਪੋਰਟ ਉਹਨਾਂ ਨੇ ਆਪਣੇ ਕੋਲ ਹੀ ਰੱਖਿਆ, ਇੰਨੇ ਵੇਟ ਕਰੋ ਤੁਸੀਂ ਵੀ ਜਾ ਤੱਕ ਤੁਹਾਡਾ ਤਾਂ ਵੀ ਨਹੀਂ ਆਉਂਦਾ, ਫਿਰ ਘੰਟਾ ਡੇਢ ਘੰਟਾ ਲੱਗਿਆ। ਉਸ ਤੋਂ ਬਾਅਦ ਲਵੀ ਆ ਗਿਆ, ਵੀ ਉਹ ਜਿਹੜਾ ਬੋਰਡਿੰਗ ਪਾਸ ਸੀਗਾ ਉਹ ਵੀ ਉਹਨਾਂ ਨੇ ਆਪਣੇ ਕੋਲ ਹੀ ਰੱਖਦੇ। ਬਾਅਦ ਵਿੱਚ ਐਗਜ਼ਿਟ ਨੇ ਰੂਲ 'ਤੇ ਜਾ ਕੇ ਮੈਨੂੰ ਉਹਦੇ ਵਾਪਸ ਦਿੱਤਾ, ਔਰ ਜੇ ਟਿਕਟ ਸੀ ਫੰਡਸ ਆਏ ਲਾਈਨ ਨਹੀਂ, ਫਿਰ ਉਹਦੀ ਰਿਫੰਡ ਮਿਲਿਆ ਕਿ ਨਹੀਂ, ਕਿਸ ਤਰ੍ਹਾਂ ਹੋਇਆ? ਉੱਥੇ ਤਾਂ ਮੈਂ ਗਿਆ ਸੀਗਾ, ਮੈਂ ਕਿਹਾ ਵੀ ਤੁਸੀਂ ਕੋਈ ਰਿਟਰਨ ਵੈਸੇ ਦਿਓ ਇਹਦਾ ਵੀ ਰੀਜ਼ਨ ਕੀ ਆ, ਆਪਾਂ ਨੂੰ ਵੀ ਕੁਛ ਜੋਬ ਉਹਦੇ ਪਾਤੇ ਕੀਤਾ, ਪਰ ਉਹਨਾਂ ਨੇ ਕੋਈ ਆਨਸਰ ਨਹੀਂ ਕੀਤਾ। ਉਹ ਕਹਿੰਦੇ ਕਿ ਜਿਹੜੇ ਤੁਸੀਂ ਟਿਕਟ ਕਰਵਾਈ ਆ ਵੀ ਉਹਨਾਂ ਨਾਲ ਗੱਲ ਕਰੋ। ਫਿਰ ਆਪਾਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਨੋਨ ਰੀਫੰਡਿੰਗ ਸੀਗੀਆਂ ਟਿਕਟਾਂ 'ਤੇ, ਪਰ ਫਿਰ ਆਪਾਂ ਆਪ ਮੇਲ ਕੀਤੀ ਏਅਰਲਾਈਨ, ਅਤੇ ਉਸ ਤੋਂ ਬਾਅਦ ਫਿਰ ਰਿਫੰਡ 2 ਮਹੀਨੇ ਬਾਅਦ ਆ ਗਿਆ ਸੀਗਾ। ਓਕੇ, ਦੇਖੋ ਇੱਕ ਚੀਜ਼ ਹੋਰ ਨਿਕਲ ਕੇ ਆਈ ਹੈ ਸਾਹਮਣੇ ਇਹਦੇ ਵਿੱਚ ਹੁਣ ਕਿ ਇਹਨਾਂ ਨੂੰ ਜਦੋਂ ਇੱਕ ਨਹੀਂ ਡਿਨਾਈ ਕਰ ਦਿੱਤਾ ਕਿ ਕੋਈ ਵੈਲ ਐਜੂਕੇਟਡ ਪਰਸਨ ਆਏ, ਇਹਨਾਂ ਨੇ ਉਹਨੂੰ ਕੁਐਸਚਨ ਕੀਤਾ ਕਿ ਮੈਨੂੰ ਕਿਉਂ ਰੋਕਿਆ ਗਿਆ, ਰੀਜ਼ਨ ਦੱਸੋ ਮੈਨੂੰ ਕਿਉਂ ਰੋਕਿਆ ਜਾ ਰਿਹਾ, ਕਿ ਮੇਰੇ ਕੋਲ ਜੈਨੂਅਨ ਵੀਜ਼ਾ ਆ ਰਿਹਾ, ਜੈਨੂਅਨ ਟਿਕਟ ਹੈ,
ਸਭ ਕੁਛ ਮੈਂ ਜਾਣਦਾ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਤੇ ਉਹਨਾਂ ਕੋਲ ਆਨਸਰ ਨਹੀਂ ਰਹੀ ਸੀਗਾ। ਸੋ ਉਹਨਾਂ ਨੇ ਬਟ ਫਿਰ ਵੀ ਡਿਨਾਈ ਕਰ ਦਿੱਤਾ। ਉਹਨਾਂ ਕੋਲ ਪੂਰਾ ਹੱਕ ਆ 에ਅਰਲਾਈਨ ਦੇ ਕੋਲ, ਕਿਸੇ ਨੂੰ ਚੜ੍ਹਨ ਦੇਣ ਜਾਂ ਨਾ ਦੇਣ, ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ, ਕਾਨੂੰਨੀ ਤੌਰ 'ਤੇ ਕੁਛ ਵੀ ਨਹੀਂ ਅਸੀਂ ਕਰ ਸਕਦੇ, ਰਾਈਟ। ਸੋ ਇਹ ਵਾਪਿਸ ਆਏ, ਉਹਨਾਂ ਨੂੰ ਪੁੱਛਿਆ ਫਿਰ 에ਅਰਲਾਈਨ ਨੂੰ ਕਿ ਮੈਨੂੰ ਜਿਹੜਾ ਤੁਸੀਂ ਮੈਨੂੰ ਨਹੀਂ ਚੜ੍ਹਨ ਦੇ ਦਿੱਤਾ, ਇਹ ਮੇਰੀ ਟਿਕਟ ਵੇਸਟ ਕੀਤੀ ਹੈ, ਕਿ ਇਹਦਾ ਰਿਫੰਡ ਦੋਗੇ, ਮੈਨੂੰ ਪੈਸੇ ਵਾਪਿਸ ਹੋਣਗੇ? ਉੱਥੋਂ ਆ ਕੇ ਅਸੀਂ ਕੁਛ ਨਹੀਂ ਇਹਦੇ ਬਾਰੇ ਕਹਾਂਗੇ, ਤੁਸੀਂ ਆਪਣੇ ਏਜੰਟ ਜਿੱਥੋਂ ਟਿਕਟ ਬੁੱਕ ਕਰਵਾਈ ਆ ਉਹਨਾਂ ਨਾਲ ਗੱਲ ਕਰੋ। ਫਿਰ ਜਦੋਂ ਉਹਨਾਂ ਨੇ ਵਾਪਿਸ ਆਏ ਆਪਣੇ ਘਰ ਕੇ, ਫਿਰ ਮੈਂ ਉਸ ਟਿਕਟ ਏਜੰਟ ਨਾਲ ਗੱਲ ਕੀਤੀ। ਸੋ ਉਹਨੇ ਡਿਨਾਈ ਕਰ ਦਿੱਤਾ, ਕਹਿੰਦਾ ਸੌਰੀ ਇਹਦੇ ਪੈਸੇ ਵਾਪਿਸ ਨਹੀਂ ਹੋਏ। ਪਰ ਦੇਖੋ ਇੱਕ ਬਹੁਤ ਵਧੀਆ ਸਮਝਦਾਰ ਇਨਸਾਨ, ਇਹਨਾਂ ਨੇ ਕੀ ਕੀਤਾ ਹੋਇਆ, ਆਪ ਹੀ ਫਿਰ ਆਪਣੇ ਹੱਥ ਪੈਰ ਮਾਰ ਕੇ ਈਮੇਲ ਕੀਤੀ 에ਅਰਲਾਈਨ ਨੂੰ, ਲੁਫਤਾਂਜ਼ਾ, ਤੇ ਇਹਨਾਂ ਦੇ ਕੋਲ ਫਰੂਟ ਵੀ ਮਿਲਿਆ, ਇਹਨਾਂ ਨੇ ਮਿਹਨਤ ਕੀਤੀ, ਫਲ ਮਿਲਿਆ ਕਿ ਇਹਨਾਂ ਨੂੰ ਪੈਸੇ ਵਾਪਿਸ ਆ ਗਏ ਸੀ ਸਾਰੇ। ਸੋ ਮੈਂ ਤੁਹਾਨੂੰ ਕੁਛ ਚੀਜ਼ਾਂ ਦੱਸਣਾ ਜਿਹੜਾ ਕਿ ਬਹੁਤ ਧਿਆਨ ਰੱਖਣ ਵਾਲੀਆਂ ਚੀਜ਼ਾਂ ਨੇ, ਜਿਸ ਨਾਲ ਫਿਊਚਰ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਵਾਪਰੇ, ਠੀਕ ਆ। ਸੋ ਕੁਛ ਚੀਜ਼ਾਂ ਬਹੁਤ ਧਿਆਨ 'ਚ ਰੱਖਣੀਆਂ ਤੁਸੀਂ। ਦੱਸਾਂ ਜੇ ਤੁਹਾਨੂੰ ਵੀ ਡਿਨਾਈ ਕਰਦੇ ਨਾ ਏਅਰਪੋਰਟ ਦੇ ਉੱਤੇ, ਤੁਹਾਨੂੰ 에ਅਰਲਾਈਨ ਵਾਲੀ ਡਿਨਾਈ ਕਰਦੇ ਆ, ਅਤੇ ਤੁਸੀਂ ਉਹ ਜਿਸ ਤਰ੍ਹਾਂ ਨੇ ਕਿਹਾ ਕਿ ਸਾਨੂੰ ਦੱਸੋ ਰੀਜ਼ਨ ਕੀ ਹੈ, ਰੀਜ਼ਨ ਉਹਨਾਂ ਨੇ ਨਹੀਂ ਦੱਸਣਾ। ਫਿਰ ਉਹਨਾਂ ਨੇ ਤੁਸੀਂ ਉਹਨਾਂ ਨੂੰ ਬੋਲੇ ਰਿਫੰਡ ਦਿਓ ਜਾਂ ਰਿਟਰਨ ਲਿਖ ਕੇ ਦਿਓ। ਸੋ ਜੇ ਉਹ ਵੀ ਨਾ ਕਰਨ ਤੇ ਉਹ ਵੈਸੇ ਰਿਫੰਡ ਦਾ ਬਹੁਤ ਸਾਰੇ ਕੇਸ ਵੀ ਦੱਸ ਦਿੰਦੇ ਆ, ਰਿਫੰਡ ਕਰ ਰਹੇ ਆ ਟਿਕਟ, ਰਿਫੰਡ ਹੋਣੂਗੀ। ਬਟ ਉਹਦੇ ਲਈ ਤੁਹਾਨੂੰ ਮੈਂ ਨਹੀਂ ਕਹਿਣਾ ਚਾਹੁੰਦਾ ਕਿ ਇਹ ਟਿਕਟਾਂ ਰਿਫੰਡੇਬਲ ਹੈ। ਟਿਕਟ ਜੀ ਤੁਹਾਨੂੰ ਤੁਹਾਡੀ ਗਲਤੀ ਜੇਕਰ ਕੋਈ ਨਹੀਂ ਹੈਗੀ ਨਾ, ਤੁਹਾਨੂੰ ਟਿਕਟ ਰਿਫੰਡ ਹੋਵੇਗੀ। ਤੁਸੀਂ ਆਪਣੇ ਏਜੰਟ ਨਾਲ ਗੱਲ ਕਰੋ ਜਾਂ ਆਪ ਸਿੱਧੀ ਤੁਸੀਂ ਈਮੇਲ ਕਰਿਆ ਕਰੋ ਅਤੇ ਤੁਹਾਨੂੰ ਪੈਸੇ ਵਾਪਿਸ ਆ ਸਕਦੇ ਨੰਬਰ 1। ਹੁਣ ਮੈਂ ਤੁਹਾਨੂੰ ਦੱਸਦਾ ਉਹ ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਨਾ ਆਵੇ, ਤੁਹਾਨੂੰ ਬੋਰਡਿੰਗ ਕਾਰਡ ਦੇ ਤੋਂ ਡਿਨਾਈ ਨਾ ਹੋ ਸਕੇ, ਪ੍ਰੋਬਲਮ ਨਾ ਆਵੇ। ਉਹਦੇ 'ਚ ਫਸਟ ਚੀਜ਼ ਤੁਸੀਂ ਧਿਆਨ ਰੱਖਣੀ ਹੈ ਕਿ ਤੁਸੀਂ ਰਿਟਰਨ ਟਿਕਟ ਲੈਣੀ ਹੈ। ਟਿਕਟ ਤੁਹਾਡੀ ਜੇ ਤੁਸੀਂ ਫਸਟ ਟਾਈਮ ਟਰੈਵਲਰ, ਤੁਹਾਡੀ ਕਿਤੇ ਵੀ ਜਗ੍ਹਾ ਉੱਤੇ, ਚਾਹੇ ਤੁਸੀਂ ਦੁਨੀਆ 'ਚ ਕਿਸੇ ਵੀ ਕੋਨੇ 'ਤੇ ਜਾ ਰਹੇ, ਸੋ ਤੁਹਾਨੂੰ ਔਨ ਟਿਕਟ ਤੁਹਾਨੂੰ ਮਸਟ ਆ ਕਿ ਤੁਸੀਂ ਵਿਜ਼ਿਟ ਟੂਰਿਸਟ ਵੀਜ਼ਾ 'ਤੇ ਜਾ ਰਹੇ ਹੋ। ਅਗਰ ਟੂਰਿਸਟ ਵੀਜ਼ਾ ਵਿਜ਼ਿਟਰ ਵੀਜ਼ਾ ਦੇ ਵਾਸਤੇ ਹੀ, ਸਟੂਡੈਂਟ ਵੀਜ਼ਾ ਜਾਂ ਵਰਕ ਵੀਜ਼ਾ ਨਹੀਂ, ਤੁਹਾਨੂੰ ਰਿਟਰਨ ਟਿਕਟ ਲੈਣ ਦੀ ਜ਼ਰੂਰਤ ਨਹੀਂ ਹੈ। ਉਹ ਤੁਸੀਂ ਸਿੰਗਲ ਟਿਕਟ 'ਤੇ ਜਾ ਸਕਦੇ ਹੋ, ਵਨ ਵੇ ਦੀ ਟਿਕਟ 'ਤੇ ਜਾ ਸਕਦੇ ਹੋ। ਲੇਕਿਨ ਜੇ ਤੁਸੀਂ ਟੂਰਿਸਟ ਵੀਜ਼ਾ ਜਾਂ ਵਿਜ਼ਿਟਰ ਵੀਜ਼ਾ ਦੇ ਉੱਤੇ ਜਾ ਰਹੇ ਹੋ, ਰਿਟਰਨ ਟਿਕਟ ਇਜ਼ ਕੰਪਲਸਰੀ ਫਰੋਮ ਇੰਡੀਆ। ਦਿੱਲੀ 'ਚ ਪੁੱਛ ਕੇ ਬਹੁਤ ਹੁੰਦੀ ਆ, ਇੰਡੀਆ 'ਚ ਕਿਸੇ ਵੀ ਲੋਕੇਸ਼ਨ ਦੇ ਏਅਰਪੋਰਟ ਤੋਂ ਪੁੱਛ ਕੇ ਹੋ ਸਕਦੀ ਇੰਟਰਨੈਸ਼ਨਲ ਟਰੈਵਲ ਦੇ ਵਾਸਤੇ। ਨੰਬਰ 1 ਰਿਟਰਨ ਟਿਕਟ। ਨੰਬਰ 2 ਦੇ ਉੱਤੇ ਤੁਹਾਡਾ ਉੱਥੇ ਅਕੋਮੋਡੇਸ਼ਨ ਦਾ ਹੋਣਾ ਚਾਹੀਦਾ, ਹੋਟਲ ਵੀ ਹੋਵੇ ਜਾਂ ਫਿਰ ਤੁਹਾਨੂੰ ਸਪੋਂਸਰ ਕਰ ਰਿਹਾ ਕੋਈ ਕੋਈ ਸਪੋਂਸਰ ਲੈਟਰ ਹੋਣੀ ਚਾਹੀਦੀ ਆ ਕਿ ਕਿਹੜੀ ਜਗ੍ਹਾ ਤੁਸੀਂ ਅਕੋਮੋਡੇਟ ਕਰਨਾ, ਕਿਹੜੀ ਜਗ੍ਹਾ 'ਤੇ ਤੁਸੀਂ ਰਹਿਣਾ ਹੈ। ਨੰਬਰ 3 ਦੇ ਉੱਤੇ ਤੁਹਾਡੇ ਕੋਲ ਟਰੈਵਲ ਇੰਸ਼ੋਰੈਂਸ ਹੋਣੀ ਚਾਹੀਦੀ ਆ। ਇਹਨਾਂ ਕੋਲ ਟਰੈਵਲ ਇੰਸ਼ੋਰੈਂਸ ਵੀ ਨਹੀਂ, ਚਲੋ ਉਹ ਤਾਂ ਖੈਰ ਅਲੱਗ ਗੱਲ ਆ। ਇਹਨਾਂ ਦਾ ਕੇਸ ਵੀ ਟਰੈਵਲ ਇੰਸ਼ੋਰੈਂਸ ਤੁਸੀਂ ਬਹੁਤ ਸਸਤੀ ਬਣਦੀ ਆ, 500, 700, 1000, 2000 ਵਿੱਚ ਬਣ ਜਾਂਦੀ ਹੈ, ਡਿਪੈਂਡ ਕਰਦਾ ਬਾਕੀ ਕੇਸ ਦੇ ਉੱਤੇ ਵੀ। ਸੋ ਟਰੈਵਲ ਇੰਸ਼ੋਰੈਂਸ ਬਣ ਜਾਂਦੀ ਹੈ, ਟਰੈਵਲ ਇੰਸ਼ੋਰੈਂਸ ਲੈ ਕੇ ਜਾਣੀ ਆ। ਫਿਰ ਉਹ ਲਗੇਜ 2-3 ਦੇ ਇੱਕ ਘੱਟੋ ਘੱਟ 20-23 ਕਿਲੋ ਦਾ ਹੋਣਾ ਚਾਹੀਦਾ। ਜਿਹੜੀ ਮੇਰੀ ਲਾਸਟ ਵੀਡੀਓ ਆਈ ਸੀ ਉਹਦੇ ਵਿੱਚ ਟਰੈਵਲਰ ਸੀਗੇ ਜਿਹੜੇ ਯੂਰਪ ਜਾ ਰਹੇ ਸੀ, ਉਹ ਨਹੀਂ ਕੀਤਾ ਸੀ ਉਹਨਾਂ ਕੋਲ ਇੱਕ ਇਹ ਪ੍ਰੋਬਲਮ ਸੀ, ਉਹਨਾਂ ਨੇ ਲਗੇਜ ਕੁਛ ਨਹੀਂ ਸੀ ਦਿਆ, ਸਿਰਫ 5 ਕਿਲੋ ਦਾ ਇੱਕ ਹੈਂਡ ਬੈਗ ਸੀਗਾ, ਉਹੀ ਲੈ ਕੇ ਜਾ, ਸਿਰਫ 2 ਕੱਪੜੇ ਸੀ ਉਹਨਾਂ ਕੋਲ, ਇੱਕ ਸ਼ਰਟ ਇੱਕ ਪੈਂਟ ਨਹੀਂ ਸੀ। ਉਹ ਤੇ ਟਰੈਵਲ ਬਾਰੇ ਸੀ, ਉਹਨਾਂ ਨੂੰ ਸ਼ੱਕ ਹੋਇਆ, ਇਹਦੇ ਸ਼ੱਕ ਹੋ ਸਕਦਾ ਇਮੀਗ੍ਰੇਸ਼ਨ ਆਫਿਸਰ ਨੂੰ ਕਿ ਸ਼ਾਇਦ ਅਸੀਂ ਵਾਪਸ ਨਹੀਂ ਆਉਣਾ, ਇਸ ਕਰਕੇ ਉਹ ਡਿਨਾਈ ਕਰ ਸਕਦੇ ਆ। ਸੋ ਇੱਕ ਬੈਗ ਤੇ ਇੱਕ ਵਾਰ ਨਾ ਅਲਾਉ ਹੁੰਦਾ ਘੁੰਮਣਾ ਚਾਹੀਦਾ। ਇੱਕ ਤੁਸੀਂ ਜਿਹੜੀ ਟਿਕਟ ਆ ਉਹ ਡਾਇਰੈਕਟ ਟਿਕਟ ਹੋਣੀ ਚਾਹੀਦੀ ਆ ਇੰਡੀਆ ਤੇ, ਜਿੱਥੋਂ ਫਿਰ ਟਰੈਵਲ ਸਟਾਰਟ ਕਰਨੇ ਉੱਥੋਂ ਲੈ ਕੇ ਕਿਹਦਾ ਤੁਹਾਡਾ ਵੀਜ਼ਾ ਹੈ ਜਿਸ ਕੰਟਰੀ ਦਾ। ਇਹਨਾਂ 'ਚ ਕੇਸ ਕੀ ਹੋਇਆ ਸੀਗਾ, ਲੁਫਥਾਂਜ਼ਾ 에ਅਰਲਾਈਨ ਸੀਗੀ ਇਹਨਾਂ ਦੇ ਕੇਸ ਦੇ ਵਿੱਚ। ਔਰ ਲੁਫਥਾਂਜ਼ਾ 에ਅਰਲਾਈਨ ਜਰਮਨ 에ਅਰਲਾਈਨ ਆ, ਔਰ ਉਹਦਾ ਸਟੇ ਜਿਹੜਾ ਹੈਗਾ ਆ ਜਰਮਨ ਦੇ ਵਿੱਚ ਸੀਗਾ। ਕਿਹੜੀ ਜਗ੍ਹਾ ਸਟੇ ਸੀਗਾ, ਮਿਊਨਿਕ। ਉਹਦਾ ਸਟੇ ਜ਼ਿਆਦਾ ਫਰੈਂਕਫਰਟ ਸਿਟੀ ਦੇ ਵਿੱਚ ਹੁੰਦਾ ਜਾਂ ਮਿਊਨਿਕ 'ਚ ਹੁੰਦਾ ਆ। ਸੋ ਇੱਥੇ ਇਹਨਾਂ ਦੇ ਕੇਸ ਦੇ ਵਿੱਚ ਮਿਊਨਿਕ ਦੇ ਵਿੱਚ ਸਟੇ ਸੀਗਾ ਔਰ 10 ਘੰਟੇ ਦਾ ਸਟੇ ਸੀਗਾ। ਸੋ ਇਹ ਵੀ ਪ੍ਰੋਬਲਮ ਹੁੰਦੀ ਆ। ਸੋ ਕੋਸ਼ਿਸ਼ ਕਰਨਾ ਡਾਇਰੈਕਟ ਫਲਾਈਟ ਲੈਣਾ। ਸੋ ਅਸੀਂ ਮੈਂ ਦੁਬਾਰਾ ਇੱਕ ਵਾਰ ਰਿਪੀਟ ਕਰ ਦੇਣਾ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਨੰਬਰ 1 ਰਿਟਰਨ ਟਿਕਟ ਲੈਣੀ ਆ। ਨੰਬਰ 2 ਇੱਕ ਤੁਹਾਡੇ ਕੋਲ ਟਰੈਵਲ ਇੰਸ਼ੋਰੈਂਸ ਹੋਣੀ ਚਾਹੀਦੀ ਆ। ਨੰਬਰ 3 ਦੇ ਉੱਤੇ ਕੋਈ ਅਕੋਮੋਡੇਸ਼ਨ ਉੱਤੇ ਬੁੱਕ ਹੋਣੀ ਚਾਹੀਦੀ, ਚਾਹੇ ਹੋਟਲ ਹੋਵੇ ਚਾਹੇ ਤੁਸੀਂ ਕੋਈ ਸਪੋਂਸਰ ਕਰ ਰਹੇ ਹੋ ਤੁਹਾਨੂੰ। ਡਾਇਰੈਕਟ ਤੁਹਾਡੀ ਫਲਾਈਟ ਹੋਣੀ ਚਾਹੀਦੀ ਆ ਤੁਹਾਡੀ ਜਿਹੜੀ, ਔਰ ਉੱਤੇ ਕੋਈ ਕੈਸ਼ ਹੋਣਾ ਚਾਹੀਦਾ। ਤਾਂ ਕੋਈ ਇੱਕ ਵਾਲੇ 2000 1000 ਦੇ ਕੇ $1000 ਦੇ 1000 ਯੂਰੋ ਜੋ ਵੀ ਤੁਸੀਂ ਕੰਸੀਡਰ ਦੀ। ਸੋ ਆਈ ਹੋਪ ਕਿ ਇਹ ਵੀਡੀਓ ਤੋਂ ਤੁਸੀਂ ਸਿੱਖਿਆ ਹੋਵੇਗਾ ਔਰ ਤੁਸੀਂ ਧਿਆਨ ਰੱਖੋਗੇ। ਜਿਹੜੇ ਫਸਟ ਟਾਈਮ ਟਰੈਵਲਰ ਆ ਤੁਹਾਡੇ ਇਹ ਵੀਡੀਓ ਬਹੁਤ ਕੰਮ ਆਏਗੀ। ਤੁਹਾਡਾ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ।